ਅੱਜ ਆਪਾਂ ਕੰਮ ਕਰਾਂਗੇ ਸਕੌਡਾ ਲੋਰਾ ਦਾ, ਜੋ ਕਿ ਲੁਧਿਆਣੇ ਤੋਂ ਆਈ ਆ। ਇਹਦੇ ਫਲਾਈ ਵੀਲ ਦੀ ਨੌਕਿੰਗ ਦੀ ਸਾਊਂਡ ਆ, ਤਾਂ ਆਪਾਂ ਇਹਦੀ ਫਲਾਈ ਵੀਲ ਦੀ ਨੌਕਿੰਗ ਦੀ ਸਾਊਂਡ ਸੋਲਵ ਕਰਾਂਗੇ। ਅੱਗੇ ਤੁਹਾਨੂੰ ਦਿਖਾਉਂਦੇ ਆ ਕੀ ਪ੍ਰੋਸੈਸ ਹੈ। ਹਾਂਜੀ ਅੱਜ ਅਸੀਂ ਸੈੱਟ ਕਰ ਲੈਂਗੇ ਆ ਆਟੋਮੈਟਿਕ ਟਰਾਂਸਮਿਸ਼ਨ ਲੋਰਾ ਕੋਲੇ ਲੈ ਜਾ, ਪੁਰਾਣੇ ਕੋਲੇ ਮਿਊਟ ਕਰ ਦੀ ਨਾ, ਪੁਰਾਣੇ ਕੋਲੇ ਲੈ ਜਾ। ਉਹਦਾ ਪੁਰਾਣਾ ਇਹਦੇ ਵਿੱਚ ਨਾ ਜਿਹੜੀ ਨਿਊ ਮਾਡਲ ਆ ਲੋਰਾ, ਉਹਦੇ ਕਾਊਂਟਰ 'ਚ ਬੈਰਿੰਗ ਨਹੀਂ ਆਉਂਦਾ ਗਾ। ਹਾਂਜੀ, ਤੇ ਉਹ ਤਾਂ ਜ਼ਿਆਦਾ ਖੜਕਣ ਲੱਗ ਪੈਂਦਾ ਫਰਾਈ ਵੀਲ। ਹੁਣ ਆਪਾਂ ਬੈਰਿੰਗ ਠੋਕ ਦੇਣਾ ਆਹ, ਇਹਦੇ ਨਾਲ ਜਿਹੜੀ ਇਹਦੀ ਖੜਕੇ ਦੀ ਪ੍ਰੋਬਲਮ ਆ ਵੀ ਨਵੇਂ ਨੂੰ ਕੋਈ ਦਿੱਕਤ ਨਹੀਂ ਆਉਂਦੀ, ਬੈਰਿੰਗ ਵਿੱਚ ਸਹੀ ਚੱਲੂ। ਹਾਂਜੀ ਠੀਕ ਹੈ, ਆਹ ਪਾ ਦਿੰਦੇ ਆ। ਇਹ ਇੱਥੇ ਕਾਊਂਟਰ 'ਚ ਬੈਰਿੰਗ ਪੈਣਾ, ਇਹਦੇ ਨਿਊ ਮਾਡਲ ਦੇ ਨਹੀਂ ਆਇਆ। ਓਲਡ ਮਾਡਲ ਉਹ ਖੜੀ ਆ, ਉਹਦੇ ਵਿਖਾ ਕੇ ਆ, ਉਹਦੇ ਆਇਆ। ਹੈਲੋ ਕਰੀਏ ਨਾ, ਉਹ ਵਿਖਾ ਦੇ ਜਿਹੜਾ ਪੁਰਾਣਾ ਲਾਏ ਕੱਢਿਆ ਆਪਾਂ ਵਿੱਚ। ਅਰੇ ਇੰਨੀ ਤਾਂ ਪ੍ਰੇਮ ਹੁੰਦੀ ਹੈ। ਜਦੋਂ ਪਰ ਇਹ ਪਲੇ ਜਮਾਂ ਖਤਮ ਹੋ ਜੂਗੀ ਨਾ, ਜਦੋਂ ਕਾਊਂਟਰ ਸੈਂਟਰ 'ਚ ਪੈ ਗਈ ਤੇ ਇਹ ਝਰੀਆਂ 'ਚ ਆਪੇ ਸਿੱਧਾ ਰੱਖੂਗਾ। ਹਾਂ, ਲਓ ਨਿਊ ਫਰਾਈ ਵੀਲ ਆਪਾਂ ਪਾ ਦਾ। ਹੁਣ ਆਪਾਂ ਇਹਦੀ ਚੈੱਕ ਕਰਕੇ ਤੇ ਗੇਅਰ ਦੀ ਫਿਟਿੰਗ ਕਰਾਂਗੇ। ਹਾਂਜੀ, ਲਓ ਜੀ, ਨਾਲ ਇੱਕ ਵਾਰੀ ਖਿੱਚ ਦੂਰੀ ਯਾਰ, ਫੇਰ ਬਿਲਕੁਲ ਓਕੇ ਹੈ। ਹੁਣ ਆਪਾਂ ਗੇਅਰ ਟੰਗਣਾ ਇਹਦਾ। ਛੋਟੀ ਵੀ ਹੁਣ ਫਿਟਿੰਗ ਪ੍ਰੋਪਰ ਹੋ ਚੁੱਕੀ ਆ, ਬਸ ਥੋੜੇ ਟਾਈਮ ਤੱਕ ਸਟਾਰਟ ਹੋ ਜਾਣੀ ਹੈ। ਫਿਰ ਤੁਹਾਨੂੰ ਆਵਾਜ਼ ਦਿਖਾਵਾਂਗੇ ਜੀ ਵੀ ਸਾਈਲੈਂਟ ਆ। ਸੈਂਟਰ ਬੈਰਿੰਗ ਲਾ ਕੇ ਫਰਾਈ ਵੀਲ ਪਾਤਾ, ਆਟੋਮੈਟਿਕ ਟਰਾਂਸਮਿਸ਼ਨ ਟੰਗਤਾ, ਫਿਟਿੰਗ ਪ੍ਰੋਪਰ ਆ। ਬਸ ਥੋੜੇ ਦੇਰ ਤੱਕ ਸਟਾਰਟ ਕਰ ਦੇਣੀ। ਇਹ ਸਕੌਡਾ ਲੋਰਾ। ਲਓ ਜੀ, ਹੁਣ ਆਪਾਂ ਗੱਡੀ ਤਿਆਰ ਕਰਤੀ ਆ, ਓਕੇ ਕਰਤੀ ਆ। ਇਹਦਾ ਫਰਾਈ ਵੀਲ ਪਾ ਕੇ ਹੁਣ ਸਾਊਂਡ ਬਹੁਤ ਵਧੀਆ ਬਣ ਗਈ ਹੈ ਗੱਡੀ ਦੀ। ਬੈਰਿੰਗ ਤੇ ਫਰਾਈ ਵੀਲ ਪਾਤਾ, ਇਹਦੇ ਵਿੱਚ ਬੈਰਿੰਗ ਨਹੀਂ ਆਉਂਦਾ ਸੀ, ਉਹ ਆਪਾਂ ਪਾਤਾ। ਇੱਕ ਦੀ ਸਰਵਿਸ ਕਰਤੀ ਫੁੱਲ, ਡੀਜ਼ਲ ਫਿਲਟਰ ਸਮੇਤ ਚੇਂਜ ਕਰਤਾ। ਹੁਣ ਇੰਨੀ ਗੋਲ ਦੀ ਇਹ ਜਿੱਧਰ ਨੂੰ ਮਰਜ਼ੀ ਖਿੱਚ ਦਿਓ। ਤੁਸੀਂ ਹੁਣ ਪਹਿਲਾਂ ਵਾਲੀ ਸਾਊਂਡ ਨਾਲ ਤੇ ਹੁਣ ਵਾਲੀ ਸਾਊਂਡ ਨਾਲ ਮੈਚ ਕਰਕੇ ਚੈੱਕ ਕਰ ਸਕਦੇ ਆ ਵੀ ਕਿੰਨਾ ਫਰਕ ਆ। ਬਾਕੀ ਤੁਹਾਨੂੰ ਅੱਗੇ ਅਪਡੇਟ ਦਿੰਦੇ ਰਵਾਂਗੇ। ਥੈਂਕ ਯੂ।